सो की हाल चाल जी थोड़ा सारे का ब्रो, स्वागत है एक बार फिर साढ़े गेम प्ले दे ब्रो। सो भाई जी आप अज खेलन जा रहे हैं GTA 5। आप GTA 5 तां करके खेलन जा रहे हैं क्योंकि भाई मैंने लगता सीगा भी GTA 6 जड़ी आ 2 या 3 महीने तक मतलब आ जाऊंगी ब्रो, मतलब 2-3 महीने का गैप आ गया यार, 5-6 महीने तक भी आ जाऊंगी मतलब। सो भाई जी GTA 6 वाले ने एकदम सानू गुड न्यूज़ ये दी है कि ट्रेलर वाला कैंड है भाई जी, ग्राफिक ग्राफ की गल करिए हाई एंड गलबात। सो भाई जी गलबात इदा हो चुकी है कि काम हो चुका खराब, तो 2025 तो भी बाद आ रही है, तो 2025 तो बाद 26 से जाके PC ले जाऊंगी ब्रो, मतलब इन्होंने काम खराब कर दिता। तो फिलहाल के लिए आप खेल रहे हैं GTA 6 है, GTA 6 नहीं GTA 5 खेल रहे ब्रो आप फिलहाल के लिए। तो आप भाई जी ट्रैवल के कोल आ चुके, ट्रैवल भाई हुई है ना, मतलब ट्रैवल करके आया ट्रैवल वीरा साडा, ट्रैवल करके आया जहाज अंदर खड़ा होना है। हाँ जी हाँ जी। सो भाई जी आप गड्डी फड़ते हैं, गड्डी बेंदे आ, तो गलबात की हुई सी भाई जी अपनी पिछले मैच के रीकैप थानू मैं एक बार दस रहा कि भाई एक मार्टिन नाम नाम का बंदा सीगा, तो वो आप मिशन मिले से एक मतलब वो कोल नहीं मिले से आप घर जाके ना चोरी करनी थी गड्डिया की, वो टैवर फ्रैंकलिन तो माइकल तीन ही ब्रो इंक्लूड सके। मैं जा कि गया तो अपना एक मिशन लुकया गया वो भी कर दिया। सो भाई जी तीन ही मिशन कर रहे थे, तो मिशन के गलबात इदा हुई कि आप लैसन ब्रो लैसटर सन स्पैक्टेट कर रहे थे, मतलब हैकर बंदा सा लैसटर जरा उन्होंने आप कहा भाई जी कोई भी मिशन से गड़बड़ होगी तू संभाल लवी, पर लैसटर भाई जी उन्हें भाई सूटा ला के पेज गए, तो मतलब पेज गए, तो मतलब थोड़ा बहुत होश में नहीं सके, इस वजह ना भाई जी वह हैंग जो मतलब सिस्टम से वो सारा ही ब्रो वह सिस्टम हैंग हो गया, क्योंकि भाई जी जो मार्टिन के कोल है ना वो कोल भी एक तगड़ा हैकर सेगा। क्या बात है उसका जी, ड्रक्ट जी कहन लग रही है, मतलब मार्टिन के कोल भी ब्रो हैकर सेगा, तो उन्हें भाई जी साडा सिस्टम हैक कर लिया लैस्टर की गलती के नाल। तो भाई जी वो गलबात इदा हुई कि हैक तो कर लिया लैस्टर ने अपना अपना मतलब होश के आ गया, तो सारा सिस्टम संभाल लिया, तो पर गलबात इदा होगी कि जोड़ा माइकल तो फ्रैंकलिन सेगा उन्होंने फेस रिवील हो गया उन्होंने कैमरे में। सो जो गड्डिया चोरी कर गए थे ना, तो उत्थे भाई जी उन्हें फुटेज आ गई उन्होंने CCTV कैमरे में, तो भाई जी उन्होंने हालत बहुत खराब हो गई, क्योंकि जे मतलब इदा रोड के उत्ते निकलते थे इतने तक कि भाई जी माइकल के घर भी है ना उन्होंने सिक्योरिटी पुलिस वाले ने मतलब कोल ला दी सिक्योरिटी, जे माइकल भाई बाहर निकलूंगा सीधा जेल में, तो जे माइकल उतो भी बच के पुलिस को चल जाता मतलब शहर के चल जाता कितने होर चल जाता, तो उन्होंने ट्रेस करके तो मार्टिन जिहड़ा सीगा ना उन्हें सारा मतलब काम खराब कर देना, अपने बंदे भेज के ना माइकल नूं चक लेना सीगा। सो भाई जी आप माइकल नूं गलबात की छड़ी सी, ड्राइवर भाई साडा मतलब खुले दिल का बंदा भाई जी, इन्हें माइकल नूं 1-2 महीने अपने घर रखिया, तो फ्रैंकलिन नूं भी कहता सी कि भाई तू इधर आ जा, इधर कोई पुलिस का चक्कर नहीं, जो होगा तो मैं संभाल लूंगा, मेरे लिंक है गया। तो भाई जी फ्रैंकलिन बंदा मतलब होर ही हिसाब का सी, तो वह नहीं रहा वो मतलब अपने मिशन लोग लोग जिदा भी सो कर रहा है, वो पिछले भी भाई जी मार्टिन ने बंदे लगाते थे, पर फिलहाल के लिए सारा कुछ मतलब हो रहा सैट, तो फिलहाल आप चलते हैं भाई जी अपने फ्रैंकलिन नाल, क्योंकि अपना मिशन इतने ही स्टार्ट होगा, ओनील ब्रदर आ 2-3 बंदे जोड़े अपन ट्रेस करना पैना, ट्रेस करके अपना मिशन उतो स्टार्ट होगा। फिलहाल के लिए आप मार्टिन के कोलों तो बचे हो, मार्टिन के कोलों तो आप बचे हो, तो आप करते अपना मिशन अगला। सो भाई साडा फ्रैंकलिन बंदा उस्ताद जी ओनील ब्रदर के पिछे पे आया, सो पहले भी मतलब लैस्ट साढ़े बंदे ट्रैवर ने भाई जी 4-5 बंद ना यार मैं चेता भुल जाते हैं। सो भाई जी अपने ड्राइवर बंदा सीगा जिहड़ा उन्हें पहले इन्हें फोन कर दिता जी, उन्होंने फोन भी फोन आ गया भाई जी अपने फ्रैंकलिन कि भाई जी ओनील ब्रदर का पिछा कर, सो लैस्टर आप लोकेशन लै ली, तो भाई जी आह बंदे जो है ना इन्हों आप फड़ना पैना, इन्हों के मैं लगता गोलियां भी चलानी पैनिया तो भाई गोली तो कड अपनी कितने गोली कितने रखी हो फ्रैंकलिन कुछ कर चाहे या वो अच्छिया अच्छिया ऐसा का आ चको गलबात। तो भाई जी अन्ने बार सू गोलियां चलानी पैनिया, क्योंकि भाई जी बंदे बच के नहीं जाने चाहिए, ओए भरावा मेरी गड्डी ना ठोका आदमी जा रही है किड़े कच्चे रस्ते पै गए भाई, तुम जिधर मर्जी भाई जी आयो पर बचना तुम्हें ऐनी फ्रैंकलिन हो, क्योंकि फ्रैंकलिन भाई गोली मारी मेरे भाई उन्हें बंदे ने गोली मारी ब्रो गोली मारी गोली
ਸੋ ਗੱਲਬਾਤ ਬਾਈ ਜੀ ਇੱਦਾਂ ਕਿ ਆਪਣੇ ਤਿੰਨ ਹੀ ਕਰੈਕਟਰ ਫਿਰ ਇੰਕਲੂਡ ਆ ਮਿਸ਼ਨ ਦੇ ਵਿੱਚ, ਫਿਲਹਾਲ ਦੇ ਲਈ ਆਪਾਂ ਨੂੰ ਕੁਛ ਇਨਫੋਰਮੇਸ਼ਨ ਲੈਣੀ ਆ ਗੱਡੀ 'ਚੋਂ। ਓਏ ਹੋਏ ਉਹ ਬਾਈ ਹੀਰਨ ਆ ਗਿਆ ਮੇਰੇ ਚੱਕਦੀ ਗੱਡੀ ਬਾਈ ਲੈ ਵੀ ਖਾਡੇ 'ਚ, ਚੱਲ ਬਈ ਪੈ ਗਿਆ ਪਟਾਕਾ ਤੇਰੀ। ਪਰ ਨੱਠ ਰਹੇ ਆ ਬੰਦੇ ਟਰੈਕਿੰਗ ਜਲਦੀ ਕਰ ਯਾਰ, ਕਿੱਥੇ ਰਹਿ ਗਿਆ ਤੂੰ, ਚੱਕ ਚੋਪ ਨੱਠ ਗਿਆ ਪਿੱਛੇ ਉਹਨਾਂ ਦੇ। ਸੋ ਬਾਈ ਜੀ ਬੰਦੇ ਤਾਂ ਨੱਠ ਚੁੱਕੇ ਆ, ਜਿਹੜੀ ਆਪਾਂ ਨੂੰ ਲੱਗਦਾ ਕਾਰ ਦੇ ਕੋਲ ਜਾਣਾ ਪੈਣਾ, ਗੋਡੂ ਦਾ ਕਾਰ ਡਰਾਈਵਰ ਦਾ ਫੇਮ ਹੁੰਦਾ, ਡਰਾਈਵਰ ਇੱਕ ਨਾ ਫੋਨ ਦੇ ਉੱਤੇ ਹੀ ਬਹਿ ਗਿਆ ਮੈਨੂੰ ਲੱਗਦਾ, ਫੋਨ ਕਰੀ ਜਾਂਦਾ ਵਾਰ ਵਾਰ। ਸੋ ਬਾਈ ਜੀ ਡਰਾਈਵਰ ਦੇ ਫਰੈਂਕਲਿਨ 'ਚ ਗੱਲ ਹੋ ਰਹੀ ਆ ਕਿ ਮਤਲਬ ਮਾਈਕਲ ਬਾਈ ਜੀ ਡਰਾਈਵਰ ਦੇ ਨਾਲ ਹੀ ਹੋਊਗਾ ਕਿਉਂਕਿ ਉਹਨੂੰ ਡਰਾਈਵਰ ਨੇ ਆਪਣੇ ਕੋਲ ਹੀ ਰੱਖਿਆ ਸੀਗਾ, ਸੋ ਮਹੀਨਾ ਦੋ ਮਹੀਨੇ ਲਈ ਉਹਦੇ ਕੋਲ ਹੀ ਸੀਗਾ। ਸੋ ਬਾਈ ਜੀ ਗੱਲਬਾਤ ਵਾਲੀ ਐਂਡ ਹੋਣ ਜਾ ਰਹੀ ਆ ਮਿਸ਼ਨ ਦੀ। ਸੋ ਲਓ ਜੀ ਉਸਤਾਦ ਜੀ ਆਪਣੇ ਦੂਜੇ ਕਰੈਕਟਰ ਅਤੇ ਤੀਜਾ ਕਰੈਕਟਰ ਦੋ ਹੀ ਇਕੱਠੇ ਮਤਲਬ ਆ ਗਏ ਆ ਸਾਨੂੰ, ਬਰੋ ਮਿਲੀ ਆ ਏਅਰਫੀਲਡ ਵਾਲੀ ਇੱਕ ਲੋਕੇਸ਼ਨ। ਸੋ ਬਾਈ ਜੀ ਜਿੱਥੋਂ ਹੁਣ ਜਿੱਥੋਂ ਮੈਂ ਆਇਆ ਬਾਈ ਉੱਥੇ ਮਾਈਕਲ ਨੂੰ ਬੁਲਾਉਣਾ ਸੀਗਾ ਕੰਮ, ਉਹ ਪਿੱਛੇ ਪੈ ਗਿਆ ਬਾਈ। ਆਪਾਂ ਤੇਰਾ ਲਫੜਾ ਨਹੀਂ ਪਾਉਣਾ ਕਿਉਂਕਿ ਸਾਡੇ ਪਿੱਛੇ ਪੁਲਿਸ ਪੈ ਗਈ ਅਤੇ ਸਾਡੇ ਮਿਸ਼ਨ ਦਾ ਹੋ ਜਾਣਾ ਕਵਾੜਾ। ਸੋ ਬਾਈ ਜੀ ਜਿੱਥੇ ਹੁਣ ਡਰਾਈਵਰ ਖੜਾ ਸੀ ਬਾਈ ਜੀ, ਉਹ ਜਹਾਜ਼ ਦੇ ਕੋਲ ਹੀ ਖੜਾ ਸੀ, ਮਤਲਬ ਜਹਾਜ਼ ਆਪਣੇ ਏਰੀਏ ਦੇ ਵਿੱਚ। ਅੱਛਾ ਇਹ ਲੱਗ ਏਰੀਆ, ਸੋਰੀ ਬਰੋ ਮੇਰੀ ਗਲਤੀ ਆ, ਕੋਈ ਨਹੀਂ ਯਾਰ ਮਾਈਕਲ ਟੈਨਸ਼ਨ ਲੈਣ ਦੀ ਬਰੋ ਲੋੜ ਨਹੀਂ, ਪਹਿਲਾਂ ਉੱਤਰ ਜਾ ਗੱਡੀ 'ਚੋਂ ਅਤੇ ਤੈਨੂੰ ਮੈਂ ਲੈ ਕੇ ਚੱਲਦਾ ਬਰੋ ਆਪਣੀ ਲੋਕੇਸ਼ਨ ਦੇ ਉੱਤੇ ਜਿਹੜੀ ਕਿ ਮਿਸ਼ਨ ਦੀ ਸਾਨੂੰ ਮਿਲ ਰਹੀ ਆ। ਬਾਈ ਜੀ ਬਾਲਾ ਹੀ ਕੰਮ ਖਰਾਬ ਆ ਫਿਲਹਾਲ ਦੇ ਲਈ, ਆਪਾਂ ਇਹਨਾਂ ਨੂੰ ਮਾਰਟੀਨ ਦੇ ਤੋਂ ਬਚਾ ਲਿਆ ਡਰਾਈਵਰ ਨੇ, ਮਤਲਬ ਜੋ ਦੋ ਤਿੰਨ ਮਿਸ਼ਨ ਕੀਤੇ ਸੀਗੇ। ਸੋ ਬਾਈ ਜੀ ਹੁਣ ਸੇਵ ਆ ਸਾਰੇ ਜਣੇ, ਦੇਖਦੇ ਹੁਣ ਕਿਹੜਾ ਮਿਸ਼ਨ ਬਹੁਤ ਲੱਗਦਾ, ਬਾਲਾ ਘੈਂਟ ਲੱਗੂਗਾ। ਫਿਰ ਵੀ ਬਾਈ ਜੀ ਜਿਹੜੀ ਕਿ ਹੈਗਾ ਮਤਲਬ 12 ਸਾਲ ਪਹਿਲਾਂ ਬਾਈ ਜੀ GTA 5 ਬਾਈ ਅਤੇ ਗੱਲਬਾਤ ਇਹਦੀ ਬਾਲੀ ਘੈਂਟ ਆ, ਅਤੇ ਹੁਣ ਬਾਈ ਜੀ 12-13 ਸਾਲ ਬਾਅਦ ਹੈ ਨਾ GTA 6 ਆ ਰਹੀ ਆ, ਅਤੇ ਉਹਦੇ ਵਿੱਚ ਤਾਂ ਬਾਈ ਜੀ ਇੱਥੋਂ ਵੀ ਘੈਂਟ ਗੱਲਬਾਤ ਹੋਣ ਜਾ ਰਹੀ ਹੈ। ਪਰ ਪਹਿਲਾਂ ਆਉਣੀ ਬਾਈ ਜੀ ਉਹ ਕੰਸੋਲ ਦੇ ਲਈ, ਅਤੇ ਫਿਰ ਆਉਣੀ ਬਾਈ PC ਦੇ ਲਈ। ਸੋ ਇੰਨਾ ਚਿਰ ਵੇਟ ਕੀਤਾ ਤਾਂ ਥੋੜ੍ਹਾ ਚਿਰ ਹੋਰ ਵੇਟ ਕਰ ਲੈਂਦੇ ਆ, ਜਦ ਤੱਕ ਆਪਣਾ ਸਿਸਟਮ ਥੋੜ੍ਹਾ ਹੋਰ ਅਪਗ੍ਰੇਡ ਕਰਾ ਲੈਂਦੇ ਆ ਆਪਾਂ। ਹਾਂ ਜੀ ਆਪਾਂ ਖੇਲਣ ਜੋਗੇ ਤਾਂ ਹੋਈਏ ਬਾਈ ਜੀ GTA 6 ਦਾ, ਅਤੇ ਪਤਾ ਨਹੀਂ ਕੀ ਬੜਬੜ ਕਰੀ ਜਾ ਰਹੇ ਆ ਭਰਾਵਾ ਮਾਈਕ ਦੇ ਵਿੱਚ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਓਕੇ ਸਾਨੂੰ ਇੱਕ ਰੇਂਜ ਜਿਹਾ ਦਿਸ ਰਿਹਾ ਬਾਈ, ਬਾਈ ਜੋ ਵੀ ਬੋਲ ਰਿਹਾ ਗਲਤੀ ਬੋਲ ਰਿਹਾ ਮੈਨੂੰ ਲੱਗਦਾ ਡਰਾਈਵਰ, ਕਿਉਂਕਿ ਇਹ ਜਵਾਨ ਬਾਈ ਹੈ ਨਾ ਸਿੱਧੀ ਨਹੀਂ ਚੱਲ ਸਕਦੀ ਕੋਈ, ਇਹਦੀ ਕਰਤੂਤਾਂ ਵੀ ਉਸ ਦਾ ਮਤਲਬ ਹਰਕਤਾਂ ਵੀ ਉਸ ਹਿਸਾਬ ਦੀਆਂ ਬਾਈ, ਅਤੇ ਆਪਾਂ ਨੂੰ ਬਾਈ ਮਾੜਾ ਜਿਹਾ ਡਾਊਨ ਜਾਣਾ ਹੋਣਾ। ਇਸ ਗੋਲਾ ਮੈਂ ਕਿਆ ਹੈ। ਸੋ ਓਕੇ ਬਾਈ ਜੀ ਫਰੈਂਕਲਿਨ ਵੀ ਸਾਨੂੰ ਮਿਲ ਚੁੱਕਿਆ ਆਪਣੇ ਮਤਲਬ ਕਿੱਥੇ ਵੀ ਜਿਹੜੇ ਹਿੱਲ ਸਟੇਸ਼ਨ ਦੇ ਉੱਤੇ ਮਿਲਿਆ ਬਾਈ, ਉਹ ਭਰਾਵਾ ਉਹਨੂੰ ਨਹੀਂ ਨਿਸ਼ਾਨਾ ਬਣਾ ਹੈਗਾ ਤੂੰ। ਓਕੇ ਰਿਪੋਰਟ ਆ ਬਾਈ ਜੀ, ਜਿਹੜੇ ਬੰਦੇ ਆ ਲੁਕ ਚੁੱਕੇ ਉਹ ਆ ਮਤਲਬ ਜੇ ਉਹ ਹੀਰਨ ਦਿਖ ਰਹੇ ਆ ਮੈਨੂੰ। ਸੋ ਬਾਈ ਬੰਦੇ ਹੈ ਨਾ ਜਿਹੜੇ ਕਿ ਮਤਲਬ ਗੱਡੀ 'ਚੋਂ ਮੱਥੇ 'ਤੇ ਨਿਸ਼ਾਨਾ ਨਾ ਚੱਕ ਵੀ ਇੱਕ ਆਪਾਂ ਡਾਊਨ ਕਰ ਦਿੱਤਾ, ਅਤੇ ਹੀਰਨ ਨੂੰ ਬਾਈ ਇੱਕ ਅੱਧੇ ਨੂੰ ਕਰ ਦਈਏ ਡਾਊਨ। ਨਾ ਬਾਈ ਹੀਰਨ ਨੂੰ ਨਹੀਂ ਕੁਛ ਕਹਿਣਾ ਬਰੋ, ਹੀਰਨ ਨੂੰ ਨਹੀਂ ਕੁਛ ਕਹਿਣਾ। ਵਾਹ ਯਾਰ ਕਿੱਧਰ ਘੁੰਮਦਾ ਪਿਆ, ਉਹ ਸਿੱਧਾ ਹੈਡਸ਼ਾਟ ਬਾਈ, ਕਿਆ ਬਾਤ ਹੈ ਉਸਤਾਦ ਜੀ ਕਿਆ ਬਾਤ ਹੈ। ਅੱਛਾ ਮੈਨੂੰ ਹੀਰਨ ਹੀ ਦਿਸ ਰਹੇ ਆ ਸਾਰੇ, ਇੱਕ ਅੱਧਾ ਹੀਰਨ ਚੱਕਦਾ ਨਾ ਨਾਲ ਹੀ ਬਰੋ ਜੀ, ਜਿਹਦਾ ਸਲਮਾਨ ਖਾਨ ਚੱਕ ਹੋਵੇ ਉੱਦਾਂ ਹੀ ਆਪਾਂ ਚੱਕ ਹੋਏ ਨਾ। ਉਹ ਬਾਈ ਜੀ ਬੰਦੇ ਨੂੰ ਪਤਾ ਲੱਗ ਗਿਆ ਕਿਉਂਕਿ ਦੋ ਤਿੰਨ ਹੈਡਸ਼ਾਟ ਹੋਣਾ ਇੱਦਾਂ ਪਏ ਆ ਨਾ। ਚੱਲ ਨਿਕਲ ਜਾ ਮੇਰਾ ਭਰਾ ਬਰੋ ਫਰੈਂਕਲਿਨ, ਹੁਣ ਤੈਨੂੰ ਨਿਕਲਣਾ ਪੈਣਾ ਬਰੋ, ਕਿਉਂਕਿ ਚੋਪ ਆਪਣਾ ਮਤਲਬ ਪਿੱਛਾ ਕਰ ਰਿਹਾ, ਜੋ ਵੀ ਆਪਾਂ ਚੋਪ ਦਾ ਪਿੱਛਾ ਕਰ ਰਹੇ ਹਾਂ। ਸੋ ਦੇਖਦੇ ਬਾਈ ਜੀ ਕੀ ਸਾਨੂੰ ਸਬੂਤ ਲਿਆ ਕੇ ਦਿੰਦਾ ਚੋਪ। ਸੋ ਬਾਈ ਜੀ ਉਹ ਮੈਂ ਚੋਪ ਵੀ ਲੈ ਸਕਦਾ, ਚੋਪ ਲੈ ਕੇ ਦੇਖਦੇ ਆ ਬਰੋ। ਓਏ ਜਾਗਦ ਨੂੰ ਯਾਰ ਮੈਂ ਕੁਛ ਕਰ ਹੀ ਨਹੀਂ ਰਿਹਾ, ਪਤਾ ਨਹੀਂ ਕਿੱਧਰ ਜਾ ਰਿਹਾ ਚੋਪ ਯਾਰ, ਆਪਣੇ ਆਪ ਹੀ ਜਾ ਰਿਹਾ। ਸੋ ਬਾਈ ਜੀ ਆਪਾਂ ਨੂੰ ਮਾਈਕਲ ਦੀ ਪੋਸਟ ਲੈਣੀ ਪੈਣੀ ਆ, ਅਤੇ ਇੱਥੇ ਬਾਈ ਜੀ ਆਪਾਂ ਨੂੰ ਫਰੈਂਕਲਿਨ ਸਾਡਾ ਪਿੱਛਾ ਕਰ ਰਿਹਾ ਬੰਦਿਆਂ ਦਾ, ਆਪਾਂ ਨੂੰ ਬੰਦਿਆਂ ਨੂੰ
ਬੰਦਿਆਂ ਨੂੰ ਫਰੈਂਕਲਿਨ ਨੂੰ ਮਾਰਨ ਤੋਂ ਬਚਾਉਣਾ ਹੋਊਗਾ, ਠੀਕ ਆ। ਸੋ ਆਪਾਂ ਕਰਦੇ ਹਾਂ ਬਾਈ ਜੀ ਗੱਲਬਾਤ ਆਹ ਵਾਲੀ। ਸੋ ਆਪਣਾ ਬੰਦਾ ਫਰੈਂਕਲਿਨ ਬਾਈ ਜਾ ਰਿਹਾ ਆ, ਫਰੈਂਕਲਿਨ ਜਾ ਰਿਹਾ, ਇੱਧਰ ਹੀਰਨ, ਇੱਧਰ ਹੀਰਨ, ਇੱਧਰ ਪੰਛੀ, ਇੱਧਰ ਝਾਂਸੀ, ਕੀ ਇੱਧਰ ਗੱਲਬਾਤ ਹੋਈ ਯਾਰ ਬਾਈ, ਬੰਦੇ ਮੈਨੂੰ ਦਿਸ ਕਾਹਨੂੰ ਰਹੇ। ਆਪਣਾ ਬਾਈ ਫਰੈਂਕਲਿਨ ਹੀ ਦਿਸ ਅਤੇ ਬਾਈ ਫਿਲਹਾਲ ਦੇ ਆਪਾਂ ਫਰੈਂਕਲਿਨ ਕਰਦੇ, ਕਿਉਂਕਿ ਉੱਪਰੋਂ ਦਾ ਕੋਈ ਬੰਦਾ ਦਿਸ ਨਹੀਂ ਰਿਹਾ। ਓਕੇ ਰਿਪੋਰਟ ਆ ਬਾਈ ਸਾਹਮਣੇ, ਹੈ ਨਾ ਮੈਨੂੰ ਕੁਛ ਦਿਸ ਰਿਹਾ ਆਪਣਾ ਚੋਪ, ਚੋਪ ਜਿਹਦੇ ਪਿੱਛੇ ਨੜ ਰਿਹਾ ਹਾਂ ਉਹ ਸਾਹਮਣੇ ਉਹਦੇ ਬੰਦਾ ਹੋਣਾ। ਚੋਪ ਨੂੰ ਨਾ ਭਰਾਵਾ ਮਾਰ ਦੇਵੇ ਤੋਂ ਪਹਿਲਾਂ ਹੀ ਮੈਨੂੰ ਨਾ ਉਹ ਬੰਦੇ ਨੂੰ ਹੀ ਖਤਮ ਕਰਨਾ ਪੈਣਾ। ਹੀਰਨੀ ਦੇ ਪਿੱਛੇ ਤਾਂ ਨਹੀਂ ਭੱਜ ਰਿਹਾ ਚੋਪ? ਨਹੀਂ ਹੀਰਨੀ ਦੇ ਪਿੱਛੇ ਨਹੀਂ ਭੱਜ ਰਿਹਾ। ਤੇਰੀ ਰੁੱਕ ਇੱਥੇ, ਰੁੱਕ ਯਾਰ ਚੋਪ, ਤੇਰੀਆਂ ਕਰਤੂਤਾਂ ਦੇ ਕਰਕੇ ਨਾ ਮੈਨੂੰ ਕੰਮ ਖਰਾਬ ਹੋ ਗਿਆ। ਸੋ ਬਾਈ ਜੀ ਜਿਹੜਾ ਵੀ ਹੈ ਨਾ ਪਿੱਕ ਕਰ ਲਾ ਇਹਨੂੰ, ਜਿਹੜਾ ਕਿ ਬਾਈ ਸਾਡੇ ਹੈਲੀਕਾਪਟਰ ਨੂੰ ਡੈਮੇਜ ਕਰ ਰਿਹਾ ਸੀਗਾ ਪ੍ਰੋਡਕਟ, ਆਪਾਂ ਉਹਨੂੰ ਕਰ ਦਿੱਤਾ ਖਤਮ। ਸੋ ਆਪਾਂ ਨੂੰ ਹੋਰ ਅੱਗੇ ਜਾਣਾ ਪੈਣਾ, ਇੱਥੇ ਬਾਈ ਜੀ ਕੁਛ ਨਹੀਂ ਰੱਖਿਆ ਗਿਆ ਅਤੇ ਫਰੈਂਕਲਿਨ ਵੀ ਆਪਣਾ ਆ ਜਾਊਗਾ ਸਾਹਮਣੇ, ਸਾਡਾ ਫਰੈਂਕਲਿਨ ਜਿਹੜਾ ਬਾਈ ਜਾ ਕਿੱਧਰ ਨੂੰ ਗਿਆ ਭਰਾਵਾ? ਆਪਾਂ ਨੂੰ ਪਿੱਛੇ ਉਤਰਨਾ ਸੀਗਾ ਬਾਈ, ਪਿੱਛੇ ਉਤਰਨਾ ਸੀ ਆਪਣਾ ਜਹਾਜ਼ ਲੈ ਕੇ ਪਿੱਛੇ ਚਲੋ। ਸੋ ਬਾਈ ਜੀ ਇੱਥੇ ਉਤਰੋ, ਕਿਉਂਕਿ ਬਾਈ ਜੀ ਪਿਛਲਾ ਮੈਚ ਕੀਤਾ ਸੀ ਨਾ ਚੋਪ ਕਿਸੇ ਹੋਰ ਹੀ ਲਫੜੇ ਵਿੱਚ ਪੈ ਗਿਆ ਸੀਗਾ, ਇਸ ਕਰਕੇ ਮੈਂ ਕੰਫਰਮ ਕਰਦਾ ਸੀ ਭਰਾਵਾ ਹੀਰਨੀ ਪਿੱਛੇ ਦਿੱਲੀ ਪੈ ਗਿਆ। ਚਲੋ ਉਹ ਫਰੈਂਕਲਿਨ ਨੂੰ ਆ ਭਰਾਵਾ ਚੱਕ ਲੈਂਦੀ ਨੇ, ਆਇਆ ਬਾਈ ਅੰਦਰ ਆਇਆ, ਸੋਰੀ ਯਾਰ ਤੇਲੀ ਫਰੈਂਕਲਿਨ ਨੂੰ ਮੈਂ ਮਾਰਨ ਲੱਗਾ ਸੀ ਜਹਾਜ਼ ਦੇ ਨਾਲ। ਤੋ ਆਪਣੀ ਖਡਾਰਾ ਜੀ ਗੱਡੀ ਛੱਡ, ਆਪਣੇ ਕੁੱਤੇ ਨੂੰ ਵਿੱਚ ਬਿਠਾ ਪਏ ਆ ਕੁੱਤਿਆ। ਅੱਛਾ ਇਹਨੂੰ ਕੋਡ ਵਰਡ ਸਮਝਾਉਣਾ, ਕੋਡ ਵਰਡ ਵੀ ਸਮਝਦਾ ਬਰੋ, ਪਤਾ ਨਹੀਂ ਹੈਂਗ ਹੀ ਹੋ ਗਿਆ ਉਹਦਾ ਕੁੱਤਾ ਵੀ ਹੈਂਗ ਹੋ ਗਿਆ। ਚਲੋ ਜੀ ਚੋਪ ਕਰ ਚੁੱਕੇ ਐਂਟਰ, ਅਤੇ ਬਾਈ ਜੀ ਆਪਾਂ ਨੂੰ ਏਅਰਫੀਲਡ ਜਿੱਥੋਂ ਆਪਾਂ ਜਹਾਜ਼ ਚੱਕਿਆ, ਕਹਿੰਦੇ ਜਿੱਥੋਂ ਤੁਸੀਂ ਜਹਾਜ਼ ਨੂੰ ਕਹਿੰਦੇ ਚੱਕਿਆ ਹੈ ਨਾ ਮੇਰਾ ਹੈਲੀਕਾਪਟਰ ਨੂੰ, ਉੱਥੇ ਹੀ ਰੱਖ ਕੇ ਆਓ ਕਹਿੰਦੇ। ਬਾਈ ਜੀ ਚੱਲਦੇ ਆ। ਸੋ ਬਾਈ ਜੀ ਗੱਲਬਾਤ ਇੱਦਾਂ ਸੀਗੀ ਜੀ, ਓਨੀਲ ਬ੍ਰਦਰ ਸੀਗੇ ਨਾ, ਇਹਨਾਂ ਨੂੰ ਆਪਾਂ ਕਰ ਦਿੱਤਾ ਖਤਮ, ਅਤੇ ਆਪਣੇ ਅਗਲੇ ਮਿਸ਼ਨ ਬਰੋ ਜਿਹੜੇ ਆ ਰਹੇ ਆ ਉਹ ਹੁਣ ਇਹ ਤੋਂ ਵੀ ਜ਼ਿਆਦਾ ਖਤਰਨਾਕ ਹੋ ਜਾ ਰਹੇ ਆ। ਅਤੇ ਬਾਈ ਜੀ ਦੇਖਦੇ ਆਪਾਂ ਮਿਸ਼ਨ ਮਤਲਬ ਹਾਲੇ ਖਤਮ ਹੋਇਆ ਜਾਂ ਨਹੀਂ ਹੋਇਆ, ਪਹਿਲਾਂ ਆਪਾਂ ਨੂੰ ਕੰਫਰਮ ਕਰਨਾ ਪੈਣਾ, ਫਿਰ ਆਪਾਂ ਬਾਕੀ ਕੰਮ ਕਰਾਂਗੇ। ਚੱਲ ਛੱਡ ਯਾਰ ਬਾਈ, ਤੂੰ ਡਰਾਈਵਰ ਇਹਨੂੰ ਲੈ ਕੇ ਚੱਲ, ਇਹਨਾਂ ਨੂੰ ਮਤਲਬ ਜਿਹੜੀਆਂ ਸਵਾਰੀਆਂ ਬੜਾਈਆਂ ਨਾ ਤਿੰਨ ਚਾਰ, ਇਹਨਾਂ ਨੂੰ ਪਹਿਲਾਂ ਛੱਡ ਕੇ ਆ ਜਿੱਥੇ ਲੈ ਗਿਆ। ਬਾਈ ਜੀ ਮਿਸ਼ਨ ਆਪਣਾ ਬੜਾ ਘੈਂਟ ਸੀਗਾ, ਅਤੇ ਮਤਲਬ ਪਿਛਲਾ ਮਿਸ਼ਨ ਤਾਂ ਬਾਹਲਾ ਹੀ ਘੈਂਟ ਸੀ ਜਿਹਦੇ ਵਿੱਚ ਕਿ ਇਹਨਾਂ ਨੂੰ ਅੰਡਰਗਰਾਊਂਡ ਕਰਤਾ। ਬਾਈ ਮੈਂ ਮਿਸ਼ਨ ਵੀ ਕਰਨੋਂ ਰੁਕਿਆ ਸੀਗਾ, ਕਿਉਂਕਿ ਬਾਈ ਜੀ ਹਫ਼ਤੇ ਬਾਅਦ ਜਾ ਕੇ ਨਾ ਮਿਸ਼ਨ ਦਾ ਸਲੋਟ ਜਿਹੜਾ ਖੁੱਲਿਆ, ਅਤੇ ਮੈਂ ਮਿਸ਼ਨ ਹੁਣ ਕਰ ਰਿਹਾ ਇੱਕ ਜਿਹੜਾ ਵੀ ਬੇਕਾਰ ਜਿਹਾ, ਪਤਾ ਨਹੀਂ ਕਿੱਦਾਂ ਸਹੀ ਆਪਣਾ ਮਿਸ਼ਨ ਜਿੱਦਾਂ ਵੀ ਮਿਲਿਆ। ਸੋ ਡਰਾਈਵਰ ਬਾਈ ਜੀ ਮਾੜੇ ਡਾਊਨ ਕਰ ਲਓ ਆਪਣਾ ਹੈਲੀਕਾਪਟਰ, ਹਾਂ ਉਹ ਵੀ ਆਪਾਂ ਨੂੰ ਉੱਠਣਾ ਪਿਆ ਆ, ਲੋਕੇਸ਼ਨ ਬਾਈ ਜੀ ਲੋਕੇਸ਼ਨ ਕਿੱਥੇ ਰਹਿ ਗਈ, ਲੋਕੇਸ਼ਨ ਹਾਲੇ ਆਪਣੀ ਲੋਕੇਸ਼ਨ ਹੈ ਦੂਰ। ਓਕੇ ਆਪਣੀ ਲੋਕੇਸ਼ਨ ਮਿਲ ਚੁੱਕੀ ਆ, ਅਤੇ ਆਪਾਂ ਬਾਈ ਜੀ ਉੱਤਰ ਰਹੇ ਹਾਂ ਹੌਲੇ ਹੌਲੇ ਧੀਰੇ ਗੱਡੀ ਨਾ ਭਰਾਵਾ ਕੁਚਲ ਦੇ। ਨਹੀਂ ਕਹਿੰਦੇ ਤੁਹਾਡੀ ਗੱਲਬਾਤ ਹੈ ਨਹੀਂ ਕਿ ਇੰਨੀ, ਬਾਈ ਜੀ ਪਹੁੰਚਿਆ ਹੋਇਆ ਡਰਾਈਵਰ ਆ ਆਪਣਾ ਡਰਾਈਵਰ, ਤਾਂ ਹੀ ਬਾਈ ਜੀ ਐਚ ਦੇ ਉੱਤੇ ਨਹੀਂ ਜਾ ਰਿਹਾ ਯਾਰ ਕਿਤਨੀ ਖਤਰਨਾਕ ਗੱਲਬਾਤ ਹੋਏਗੀ ਕਿ ਐਚ ਕੇ ਉੱਪਰ ਨਹੀਂ ਜਾ ਰਹੀ। ਯਾਰ ਮੈਂ ਤਾਂ ਆਪਣਾ 20 ਪੁਆਇੰਟ ਆਹ ਸਮਝੀ ਜਾਂਦਾ, ਪਰ ਆਪਾਂ ਨੂੰ ਉੱਥੇ ਉਤਰਨਾ ਪੈਣਾ ਬਰੋ, ਇੱਥੇ ਯੈਲੋ ਬਣਿਆ ਪਿਆ, ਆ ਗੁੱਡੀ ਨੂੰ ਨਾ ਚੱਕ ਰਹੀ ਤੂੰ, ਇਸੇ ਕਰਕੇ ਬਰੋ ਥੋੜ੍ਹੀ ਥੋੜ੍ਹੀ ਉੱਤਰ ਗਿਆ। ਉਹ ਦੇਖਿਆ ਪਟਾਕਾਂ ਬਾਦਮੀ ਭਰਾਵਾ ਉੱਪਰ ਨੂੰ ਚੱਲ। ਚਲੋ ਜੀ ਬਾਈ ਜੀ ਲੋਕੇਸ਼ਨ ਦੇ ਉੱਤੇ ਆਪਾਂ ਉਤਰ ਗਏ ਆ, ਲੱਖਾਂ ਕੋਸ਼ਿਸ਼ਾਂ ਤੋਂ ਬਾਅਦ ਸਾਡੀ ਇੱਕ ਕੋਸ਼ਿਸ਼ ਸਫਲ ਹੋਈ, ਅਤੇ ਬਾਈ ਜੀ ਆਪਣਾ ਮਿਸ਼ਨ ਵੀ ਮੈਨੂੰ ਲੱਗਦਾ ਸਫਲ ਹੋਣਾ ਚਾਹੀਦਾ ਆ। ਚੋੜਾ ਦੇ ਇੱਕਦਾ ਹੋਵੇ ਤੁਰ ਰਿਹਾ ਮਾਈਕਲ, ਕਿਉਂਕਿ ਬਾਈ ਜੀ ਹੁਣ ਇਹਨੂੰ ਏਰੀਏ ਦੇ ਵਿੱਚ ਐਕਸੈਸ ਤਾਂ ਮਿਲ ਗਿਆ ਆ, ਇਸੇ ਕਰਕੇ ਬਰੋ ਹੁਣ ਕਹਿੰਦਾ ਮੈਂ ਸਾਰੇ ਜਿਹੜੇ ਮਿਸ਼ਨ ਆਪਣੇ ਕਰਾਂਗਾ ਅਤੇ ਪੈਸੇ ਕਮਾ ਕੇ ਗੱਡੀ ਖਰੀਦਾਂਗਾ। ਓਕੇ ਰਿਪੋਰਟ ਆ। ਸੋ ਬਾਈ ਜੀ ਇਹਦੇ ਹਿਸਾਬ ਨਾਲ ਮੈਨੂੰ ਲੱਗਦਾ ਆਪਣਾ ਮਿਸ਼ਨ ਹੋ ਰਿਹਾ ਪਾਸ। ਹਾਂ ਕਿਆ ਬਾਤ ਹੈ ਉਸਤਾਦ ਜੀ, ਤਾੜੀਆਂ ਮਾਰੀ ਯਾਰ ਕਹਿੰਦੀ ਕੋਈ।
ਸਲੋ ਜੀ ਮਿਸ਼ਨ ਆਪਣਾ ਹੋ ਗਿਆ ਕੰਪਲੀਟ ਅਤੇ ਆਪਾਂ ਬਾਈ ਜੀ ਮੈਨੂੰ ਲੱਗਦਾ ਹੁਣ ਇਹਦੇ ਨਾਲ ਨਾਲ ਹੈ ਨਾ ਦੇਖੀ ਪਹਿਲਾਂ ਇਹਦਾ ਕਿਹੜਾ ਮਿਸ਼ਨ ਖੁੱਲਿਆ ਆ ਟਰੈਵਲ ਤੇਰੇ ਕੋਈ ਮਿਸ਼ਨ ਹੀ ਨਹੀਂ ਖੁੱਲ੍ਹਿਆ ਯਾਰ ਕੀ ਕਰਦਾ ਹੁੰਦਾ ਟਰੈਵਲ ਯਾਰ ਸੋ ਬਾਈ ਜੀ ਆਪਣਾ ਮਿਸ਼ਨ ਹੋ ਰਿਹਾ ਕੰਪਲੀਟ ਮਤਲਬ ਕੰਪਲੀਟ ਹੋ ਚੁੱਕਾ ਆ ਅਤੇ ਬਾਈ ਜੀ ਸਾਨੂੰ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਸੋ ਫਿਲਹਾਲ ਦੇ ਲਈ ਗੁੱਡ ਬਾਏ ਅਤੇ GTA 6 ਦਾ ਵੇਟ ਕਰੋ 2025 ਵਿੱਚ ਤੁਹਾਨੂੰ ਉਹਦਾ ਵੀ ਗੇਮ ਪਲੇ ਮਿਲੂਗਾ ਜਿੱਦਾਂ ਤੁਸੀਂ ਬਾਈ ਜੀ ਹੁਣ ਮੈਨੂੰ ਵਿਊ ਦੇ ਰਹੇ ਆ 20-25 ਵਿਊ ਦੇ ਰਹੇ ਆ ਉਸ ਹਿਸਾਬ ਨਾਲ ਮੈਨੂੰ ਮੇਰਾ ਖਿਆਲ GTA 6 'ਤੇ ਵੀ ਇੰਨੇ ਵਿਊ ਆ ਜਾਣਗੇ ਥੈਂਕ ਯੂ ਬਰੋ ਸਬਸਕ੍ਰਾਈਬ ਕਰ ਦਿਓ ਚੈਨਲ 'ਤੇ ਲਾਈਕ ਕਰ ਦਿਓ ਅਤੇ ਬਣੇ ਰਹੋ ਸਾਡੇ ਨਾਲ ਗੰਦਾ ਜਿਹਾ ਮਿਸ਼ਨ ਕੀਤਾ ਇਹ ਤੋਂ ਬਾਅਦ ਤੁਹਾਨੂੰ ਇੱਕ ਹੋਰ ਵੀਡੀਓ ਮਿਲੂਗੀ ਇਹ ਮਿਸ਼ਨ ਦੀ ਓਕੇ ਬਾਏ ਗੁੱਡ ਬਾਏ